अंगद अपनी मम्मी की हेल्प करता होया कहंदा मैं पानी लाऊंगा। कि सोच रहे होने आ थर्माकोल विच क्यों असी सारी मिट्टी पाती, क्यों पाई बई दस्सियो? थोड़ा खा, सारा मुंह च पा दे। ਉਹ ਦੇ ਕਿੱਡੀ ਦਾ ਕੀ ਮਾਰ ਗਿਆ। ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ ਵੈਲਕਮ ਬੈਕ ਟੂ ਕ੍ਰੇਜ਼ੀ ਡੂਡ ਚੈਨਲ, ਹੈ ਨਾ। ਤੇ ਇਹਨੂੰ ਦੇਖ ਲਓ ਪਹਿਲੇ। ਅੱਜ ਅਸੀਂ ਥੋੜਾ ਜਿਹਾ ਸ਼ਾਮ ਨੂੰ ਵਲੌਗ ਸ਼ੁਰੂ ਕਰ ਰਹੇ ਹਾਂ। ਸ਼ਾਮ ਨੂੰ ਇਸ ਕਰਕੇ ਕਿਉਂਕਿ ਸਾਰਾ ਦਿਨ ਅੱਜ ਮੈਂ ਬਿਜ਼ੀ ਸੀ ਕੰਮ 'ਚ, ਤੇ ਸ਼ਾਮ ਨੂੰ ਵਿਹਲਾ ਹੋਇਆ ਤੇ ਹੁਣ ਜਾਣਾ ਸੀ ਬਨਿੰਗਸ। ਉੱਥੋਂ ਲਿਆਉਣੀ ਹੈ ਮਿੱਟੀ ਜਿਹਦੇ ਵਿੱਚ ਗੁਰਪ੍ਰੀਤ ਨੇ, ਹਾਂ ਤੂੰ ਦੱਸ ਦੇ, ਜਿਹਦੇ ਵਿੱਚ ਗੁਰਪ੍ਰੀਤ ਨੇ ਕੁਝ ਲਾਉਣਾ, ਕੁਝ ਉਗਾਉਣਾ, ਤੇ ਉਹਦੇ ਵਾਸਤੇ ਸਾਨੂੰ ਸਪੈਸ਼ਲ ਮਿੱਟੀ ਚਾਹੀਦੀ ਸੀ। ਹੁਣ ਉੱਥੇ ਚੱਲੇ ਆ। ਮੀਨਵਾਈਲ ਮੈਂ ਇਹਨੂੰ ਆ ਫਿਨਿਸ਼ ਕਰਾ ਦਵਾਂ ਫਟਾਫਟ। ਅੱਜ ਦਾ ਸਵਾਲ, ਇਮੇਜਿਨ ਕਰੋ ਤੁਸੀਂ ਇੱਕ ਰੂਮ 'ਚ ਹੋ। ਉਸ ਰੂਮ ਵਿੱਚ ਸਾਰਾ ਫਰਨੀਚਰ ਹੈਗਾ, ਕਾਊਚ ਹੈਗਾ, ਸੋਫਾ ਹੈਗਾ, ਬੈੱਡ ਹੈਗਾ, ਠੀਕ ਆ, ਕਾਫੀ ਵੱਡਾ ਰੂਮ ਆ। ਰੈਡ ਲਾਈਟ ਹੋ ਗਈ। ਤੇ ਉਹ ਰੂਮ ਵਿੱਚ ਅਚਾਨਕ ਲਾਈਟ ਚੱਲ ਜਾਂਦੀ ਆ ਤੇ ਤੁਸੀਂ ਬਿਲਕੁਲ ਮਿਡਲ 'ਚ ਖੜੇ ਹੋ, ਠੀਕ ਆ, ਬਿਲਕੁਲ ਹਨੇਰਾ, ਤੁਹਾਨੂੰ ਕੁਝ ਨਹੀਂ ਦਿਖ ਰਿਹਾ। ਤੇ ਮੈਨੂੰ ਇਹ ਦੱਸੋ ਤੁਸੀਂ ਉਸ ਰੂਮ 'ਚੋਂ ਕਿੱਦਾਂ ਬਾਹਰ ਨਿਕਲੋਗੇ? सोचो सोचो किवें निकलोगे। चलो बे चलते बनिंग्स। ये भी go। सामने है जी बनिंग वेयर हाउस। मेरे खब्बे हथ हो गया हूँ। ਇਹ ਉਹ ਸਟੋਰ ਹੈ ਜੀ ਜਿੱਥੇ ਘਰ ਦੀ ਹਰ ਚੀਜ਼ ਮਿਲ ਜਾਂਦੀ ਆ। ਸੂਈ ਨਹੀਂ ਮਿਲਦੀ ਬਸ, ਬਾਕੀ ਸਾਰਾ ਕੁਝ ਮਿਲ ਜਾਂਦਾ। ਮਤਲਬ ਘਰ 'ਚ ਜੋ ਵੀ ਲੱਗਦਾ, ਲਾਈਕ ਗਾਰਡਨ ਦਾ ਵੀ ਸਮਾਨ, ਪਲੱਸ ਵੁੱਡ ਦਾ ਸਮਾਨ, ਕੁਝ ਵੀ ਬਿਲਡਿੰਗ ਮਟੀਰੀਅਲ ਜਿੰਨਾ ਵੀ ਹੁੰਦਾ ਵਾ ਉਹ ਸਾਰਾ ਮਿਲ ਜਾਂਦਾ। ਜੀ ਇਹਨਾਂ ਦਾ ਗਾਰਡਨ। ਆ ਦੇਖੋ ਜੀ ਸਟ੍ਰਾਬੇਰੀ। ਉਹ ਆਈ ਗਾਰਡਨ ਸੋਇਲ, ਇਹ ਲੈਣੀ ਆਪਾਂ। But it looks like potting mix. ਹਾਂ ਪਰ ਗਾਰਡਨ ਸੋਇਲ ਆ ਨਾ, ਲਿਖਿਆ ਤਾਂ ਹੈ ਉਹਦੇ ਤੇ। ਆ ਦੇ ਲੌਨ ਸੋਇਲ। ਫਿਰ ਆ ਚੱਕਾ, ਇਹ ਹੈ ਜੀ ਆਰਗੈਨਿਕ ਗਾਰਡਨ ਸੋਇਲ। ਦੂਜੀ ਸੋਇਲ ਵੀ ਹੁੰਦੀ ਕੋਈ, ਮਿਕਸ ਵੀ ਕਰਦੇ। ਦੇਖੋ ਜੀ ਇਦਾਂ ਹੀ ਆਇਲਾਂ ਬਣੀਆਂ ਹੋਈਆਂ, ਕੁਛ ਵੀ ਸਮਾਨ ਚੱਕ ਲਓ। ਦੇਖੋ ਜੀ ਇਹ ਓਪਨ ਆ, ਹਾਫ ਕਲੋਜ਼ ਆ। ਇੱਧਰ ਜਿੱਧਰ ਆਇਲਾਂ, ਇੱਧਰ ਬਾਕੀ ਜਿੱਧਰ ਬੂਟੇ ਆ ਉਹ ਸਾਰਾ ਓਪਨ। ਉੱਪਰ ਉਹਦੀ ਹਲਕੀ ਜਿਹੀ ਚਾਦਰ ਜੀ ਆ ਤਾਂ ਸਨਲਾਈਟ ਆਉਂਦੀ ਰਹੇ, ਬੂਟੇ ਜੀਂਦੇ ਰਹਿਣ। ਤੇ ਆਹ ਦੇਖੋ ਜੀ ਇੱਧਰ ਪਾਣੀ ਲੱਗਦਾ ਪਿਆ। ਉਹ ਜੀ ਗੁਰਪ੍ਰੀਤ ਆ ਰਹੀ ਹੈ। ਤੋ ਜੀ ਅੰਗਦ ਨੂੰ ਅਸੀਂ ਬਿਠਾਤਾ ਟਰਾਲੀ 'ਚ ਤੇ ਬਹੁਤ ਖੁਸ਼ ਹੈਗਾ। तू रोना मम्मा इधर देख चेक कर आ खेडन दा समान तेरे सारा ये भी मिल जांदा किन्ने दा
774 ਦਾ। ਵਾਹ ਆ ਪੈਪਾ ਜੀਆਂ। ਆ ਦੇਖ ਤੂੰ ਟੱਬ ਪੂਲ, ਆ ਪੂਲ ਪੇਜ ਨਿਆਣਿਆਂ ਦੇ। ਆ ਚਾਹੀਦੀ ਪੁੱਤ ਤੈਨੂੰ? ਚਾਹੀਦੀ ਅੰਕਲ? ਚਾਹੀਦੀ ਤੈਨੂੰ? ਲੈ ਚੱਲਦੇ ਆ, ਲੈ ਲੈ। बैंगनों के चिल्ली ਇਹ ਲੈਣਾ ਬਸ, ਆਹੀ ਲੈਣਾ ਸੀ। हाँ ਓਕੇ। ਇਹ ਕਿਹੜਾ ਬੂਟਾ? ਕਮੈਂਟ ਕਰਕੇ ਦੱਸਿਓ ਬਈ ਕਿਹੜਾ ਬੂਟਾ। ਆ ਸਾਹਮਣੇ ਮੈਕਡੋਨਲਡਸ 'ਚ ਝੂਲਾ ਲੱਗਾ ਹੁੰਦਾ ਸ਼ੀਸ਼ੇ ਦੇ ਅੰਦਰ। ਇਹ ਦੇਖਦੇ ਕਿੰਨੇ ਦਾ। ਇਹ ਤਾਂ ਸੱਚ ਉੱਦਾਂ ਹੀ ਲਾਇਆ, ਮੈਨੂੰ ਲੱਗਾ ਕਿ ਇਹ ਵੀ ਵਿਕਦਾ ਹੋਣਾ। ਬੀਜ ਹਰ ਤਰ੍ਹਾਂ ਦੇ। मटर तो पापा छोटा ਆ ਦੇਖੋ ਜੀ ਬਾਰਬੀਕਿਊਜ਼ ਪਏ ਨੇ, ਬਹੁਤ ਸੋਹਣੇ ਨੇ। ਆਈ ਵਿਸ਼ ਆਈ ਕੁਡ ਹੈਵ ਵਨ। A few moments later. ਸੋ ਕਰਾ ਲਿਆ ਜੀ ਬਿੱਲ, ਚੱਲੇ ਆ ਗੱਡੀ ਲੱਗੇ। ਉਹ ਗੱਡੀ एक और सीट ला ली है गड्डी पीछे। ला लिया जी शॉपिंग, चले घरे ते जाके लाइए बूटा मेरा पैर। Two dogs. One big doggy, one small doggy. वो रहे कुत्ते। अंगद अपनी मम्मी की हेल्प करता होया कहंदा मैं पानी लाऊंगा। फिर सोच रहे ने आ थर्माकोल विच क्यों असी सारी मिट्टी पाती, क्यों पाई बई दस्सिओ? कोरिएंडर लावांगे तां पाई है। कोरिएंडर लाਉਣਾ ਇਹਦੇ ਵਿੱਚ? कोरिएंडर ਦੀ ਪੰਜਾਬੀ ਦੱਸਿਓ। धनिया। ਮੈਨੂੰ ਪਤਾ ਹੈ, ਮੈਂ ਸਿਰਫ ਤੁਹਾਡੇ ਲਈ ਕਹਿ ਰਿਹਾ। ਦੇਖੋ ਜੀ ਇੱਥੇ ਦੋ ਤਰ੍ਹਾਂ ਦੇ ਬਿਨ ਹੁੰਦੇ ਆ, ਇੱਕ ਯੈਲੋ ਬਿਨ, ਇੱਕ ਰੈੱਡ ਬਿਨ। ਯੈਲੋ ਬਿਨ ਇਜ਼ ਫॉर ਰੀਸਾਈਕਲ ਵੇਸਟ, ਜਿੱਦਾਂ ਕਿ ਗੱਤੇ ਹੋਏ, ਕਾਗਜ਼ ਹੋਏ ਜਾਂ ਬੋਤਲਾਂ ਹੋਈਆਂ ਪਲਾਸਟਿਕ ਦੀਆਂ, ਉਹ ਯੈਲੋ ਬਿਨ 'ਚ ਸੁੱਟਣੀਆਂ। ਆਹ ਲਿਫਾਫਾ ਇਹ 'ਚ ਜਾਣਾ ਚਾਹੀਦਾ ਸੀ, ਇਹ ਰੀਸਾਈਕਲ ਨਹੀਂ ਸੀ। ਚਲੋ ਕੋਈ ਨਹੀਂ, ਇਗਨੋਰ ਹੈ। ਤੇ ਰੈੱਡ ਬਿਨ 'ਚ ਜੀ ਆਪਣਾ ਜਨਰਲ ਵੇਸਟ। ਕਿਵੇਂ ਦੁੱਧ ਪੀ ਰਿਹਾ? ਡਿੱਗਣਾ ਪੁੱਤ? ਅੰਗਦ ਅੰਗਦ मेरे तो डिग गया, रोया मैं होत खड़ा। नहीं नहीं उतर गया। That's like a good boy। ਭੁਜੀਆ ਖਾਣੀ। ਸੋ ਫਾਈਨਲੀ ਰਾਤ ਹੋ ਗਈ ਹੈ ਜੀ। ਮੇਰੀ ਨਾਸਾ ਵੀ ਥੋੜੀ ਵਗ ਰਹੀ ਹੈ ਕਿਉਂਕਿ ਅੱਜ ਮੈਂ ਟੀ-ਸ਼ਰਟ ਜੇ ਘੁੰਮ ਰਿਹਾ ਸੀ, ਪਰ ਠੰਡ ਸੀਗੀ, ਫਿਰ ਵੀ ਥੋੜੀ ਸੀਗੀ ਪਰ ਸੀਗੀ। ਕਰਦੇ ਅੱਜ ਦਾ ਵਲੋਗ ਅਸੀਂ ਐਂਡ। ਸਵਾਲ ਅੱਜ ਸੀਗਾ ਕਿ ਤੁਸੀਂ ਇਮੇਜਿਨ ਕਰੋ ਤੁਸੀਂ ਇੱਕ ਰੂਮ 'ਚ ਹੋ, ਸਾਰਾ ਕੁਝ ਫਰਨੀਚਰ ਪਿਆ ਵਾ, ਲਾਈਟ ਚਲੀ ਜਾਂਦੀ ਹੈ, ਤੁਸੀਂ ਉਸ ਰੂਮ 'ਚੋਂ ਕਿੱਦਾਂ ਨਿਕਲੋਗੇ? ਸੋ ਦਾ ਆਨਸਰ ਹੈ ਜੀ ਤੁਸੀਂ ਇਮੇਜਿਨ ਨਾ ਕਰੋ, ਬਾਕੀ ਤੁਸੀਂ ਖੁਦ ਸਿਆਣੇ ਹੋ। ਸਮਝ ਤਾਂ ਗਏ ਹੋਵੋਗੇ। ਮਿਲਦੇ ਆ ਫਿਰ ਕੱਲ। ਹਾਂ ਜਾਂਦੇ ਜਾਂਦੇ ਜੇ ਇੱਥੇ ਤੱਕ ਆ ਗਏ ਹੋ, ਲਾਈਕ ਮਾਰ ਦਿਓ, ਸਬਸਕ੍ਰਾਈਬ ਕਰ ਦਿਓ। ਚਲੋ ਫਿਰ ਮਿਲਦੇ ਆ, ਟੇਕ ਕੇਅਰ।